होए इकत्तर मिलो मेरे भाई, दुविधा दूर करो लिव लाए। वाहिगुरु जी का खालसा, वाहिगुरु जी की फतेह। गुरु रूप गुरु प्यारी सत्संग जीओ, तुसी वेख रहे हो गर्व पंजाब गुरबाणी चैनल। ते गुरबाणी चैनल दे नवेकले प्रोग्राम सिंह साहिबान दे विच असी आप सारेयां दा निघा स्वागत करदे हां जी। संगत जी, जिवें कि तुसी जानते ही हो कि इस प्रोग्राम के तहत असी आप जी की मुलाकात करवाउंदे हाँ सिख जगत की उगी शख्सियतों के नाल। सो असी एक बार फिर हाजिर हाँ जी आप जी की हजूरी दे विच, ते अज असी आप जी की मुलाकात करवाउण जा रहे हाँ पंथ के उगी शख्सियत, उगे कथावाचक, जिन्होंने बहुत लंबे समय तो कथा राही पंथ की सेवा की है ते कर रहे हैं। वो हैं भाई साहब भाई अमरीक सिंह जी, चंडीगढ़ वाले। संगत जी, गुरु साहिब जी ने सानू विचार दिती है, लेकिन जदों विचार टकरार तक पहुँच जाए तो उही टकरार जदों हथियार तक पहुँच जाए तो सानू समझ जाना चाहिदा है कि असी विचार तो बहुत दूर आ चुके हैं। संगत जी, मैं तो एक आम जिहा सिख हाँ, तो मैनू ना तो यह पछाण है कि टकसाली कौन होंगे ने, ना मैनू ये पता कि मिशनरी कौन ने। मैनू एक गल जरूर समझ में आती है, जिमें सतिंदर सरताज ने फरमाया है कि जे खुद चाहिए सत्कार तां सब दी इज्जत करनी चाहीदी, ते दुश्मन भी होवे भावें वीरे पर दस्तार नहीं कदे किसी दी लाही दी। भाई साहब भाई अमरीक सिंह जी इंग्लैंड गए सन पिछले समय दे विच, ते ओ करन ते विचार गए सन, लेकिन कुछ सिंघां द्वारा उन्हां दा टकराव किया गया। उहदे की कारण सन आओ जानण दी कोशिश करते हैं भाई साहब भाई अमरीक सिंह जी दे नाल। मैं आने वाले समय में गुरमत के सिद्धांतों से दृढ़ होकर पहरा देंगा। हजे तो मैं बार बार दोहराना, हजे तो मेरी पग की वह गल है, जे हुण तुसी मेरा सिर भी ले गए ना तो मैं बहुत खुश होवांगा, मेरा परिवार खुश होवेगा कि गुरमत सिद्धांतों की खातर मैं अपना आपा बारिया। बिल्कुल ना मन में भरम रखियो भी असी अमरीक सिंह नूं डरा लगो, ऐ क्या निक्किया निक्किया हरकतां करी जांदे हो, कट के पाती अमरीक सिंह ने माफी मंगा ली। गल दा सवाल तां उस दिन आएगा जिद्दां तुसीं अमरीक सिंह दी जुबान खरीद के गलत कथा करवा के दिखाओगे भी आ गलत गल है, आ संगरांद नूं इह नहीं सी मनदा, मसिया पुन्निया नूं नहीं सी मनदा, ते अज असी मना लिया, उस दिन मेरी माफी होएगी। कट कट के पाउणा कुछ नहीं होएगा। मैं बिल्कुल नहीं ना गल्लां तुहाडियां पखंडबाद नूं मनदा, मैं गुरु ग्रंथ साहिब नूं समर्पित हां ते मैं गुरु ग्रंथ साहिब नूं समर्पित होके कथा करदा रहांगा। तुसी कन्न खोल के सुन लिओ, बार बार कन्न खोल के सुन लिओ, हमला करन वालिओ कन्न खोल के सुन लिओ, अमरीक सिंह दीआं हड्डियां तोड़ के चूरा बना दिओ, पर अपने सिद्धांत ते अडोल रहेगा। भाई साहब जी, सब तो पहले तो गुरु फतेह की सांझ पाउंदे हां जी। वाहिगुरु जी का खालसा, वाहिगुरु जी की फतेह। भाई साहब जी, गर्व पंजाब गुरबाणी चैनल के इस प्रोग्राम सिंह साहिबान के असी आप जी का निघा स्वागत करते हैं जी, तो तह दिलों धनवादी हाँ कि तुसी सानू समा बख्श के निवाजिया है। धन्यवाद जी जी। सो भाई साहब जी, मैं गल करनी चाहाँगा कि एक पासे तो असी कदे मैनहैटन पहुँच जाते हैं, कदे इंग्लैंड पहुँच जाते हैं, तो गोरिया कालिया असी पग्गा मन मन के कहने कि पग की असी महत्ता बारे दसना है, पग की महत्ता असी उच्चा लैके जाना है, तो एक पासे जिन्होंने पहले ही पग्गा बनिया होंदिया ने उन्हों की पग्गा असी ला भी देंगे। तो मैं असल दे विच मैनू धर्म का बहुता ज्ञान नहीं, मैं ये पूछना चाहता कि कोई गुरु गोबिंद सिंह जी ने छूट दी हुई है सिंघां नूं कि जदों मर्जी जिस मर्जी की पग ला दो? नहीं जी, ऐसी तो कोई नहीं सी हैगी। तुसी बहुत वधिया सवाल किया, बल्कि मैनू शर्म आ रही है क्योंकि तुसी मेरी कौम की पनीरी हो, तुसी साडा भविख हो, मैं तुहाडे विचों गुरु देखना ते अज मैनू तुहानू जवाब देना पै रहा है। मैं चाहवागा भी आप असल गल समझण की कोशिश करिए, दस्तार दे मुकाबले करवा के दस्तारा दे बारे च असी लोगों नूं इहो जे धरने दे दे के कुछ नहीं समझा पावांगे, जदों असी खुद अपने किरदार विचों दस्तार की महत्ता नूं प्रगट नहीं करांगे। मैं तो ये बेनती कर रहा भी सिख के सिर ते नहीं बल्कि किसी के भी सिर ते दस्तार होवे। गुरु हरगोबिंद साहब जी दे समकाली एक इतिहासकार ने मोहसिन फानी मुसलमान सी, वो खुद लिखते हैं भाई जदों गुरु हरगोबिंद साहब जी जंग लड़िया करते सन, क्योंकि उस तो पहला किसी गुरु ने जंग नहीं लड़िया, गुरु हरगोबिंद साहब जी जदों किसी दस्तार लत जानी तो रुक जाते सन,
ਉਹ ਕਹਿੰਦੇ ਸਨ ਭਲਿਆ ਮੈਂ ਤੇਰੇ ਨਾਲ ਦਸਤਾਰ ਲਾਉਣ ਵਾਸਤੇ ਨਹੀਂ ਆਇਆ, ਮੈਂ ਤਾਂ ਇੱਕ ਸਿਧਾਂਤਕ ਜੰਗ ਲੜ ਰਿਹਾ ਅਤੇ ਇਸ ਲਈ ਪਹਿਲਾਂ ਤੁਸੀਂ ਆਪਣੀ ਦਸਤਾਰ ਨੂੰ ਸੰਭਾਲੋ, ਆਪਾਂ ਫਿਰ ਲੜ ਲਾਂਗੇ। ਹੁਣ ਜਿਹੜੇ ਲੋਕ ਲੜਾਈ ਵਿੱਚ ਵੀ ਗੁਰੂ ਸਾਹਿਬ ਸਾਨੂੰ ਦਸਤਾਰ ਦੀ ਅਹਿਮੀਅਤ ਸਮਝਾਉਂਦੇ ਹੋਣ, ਅਤੇ ਅੱਜ ਅਸੀਂ ਖੁਦ ਹੀ ਸਿੱਖ ਜਿਹੜੇ ਹੈ ਉਹ ਇੱਕ ਦੂਜੇ ਦੀ ਦਸਤਾਰ ਲਾ ਰਹੀ ਹੋਈਏ, ਅਤੇ ਮੇਰਾ ਖਿਆਲ ਹੈ ਅਸੀਂ ਇੱਕ ਬਹੁਤ ਵਧੀਆ ਸੁਨੇਹਾ ਨਹੀਂ ਦੇ ਰਹੇ। ਲੋਕਾਂ ਨੇ ਜਦੋਂ ਸਾਨੂੰ ਮਨਹਾਟਨ ਵਿੱਚ ਇੰਗਲੈਂਡ ਵਿੱਚ ਦਸਤਾਰ ਦੀ ਮਹੱਤਤਾ ਸੁਣ ਕੇ ਸਾਡੇ ਜੀਵਨ ਦੇ ਝਰੋਖੇ ਵਿੱਚ ਉਹਨਾਂ ਦੇਖਣ ਦੀ ਕੋਸ਼ਿਸ਼ ਕਰਨੀ ਹੈ, ਉੱਥੇ ਉਹਨਾਂ ਦੇ ਪੱਲੇ ਨਿਰਾਸ਼ ਤਾਂ ਪੈਣੀ ਹੈ। ਕਿਉਂਕਿ ਜਿਹੜੀ ਵੀ ਕੋਈ ਵੀ ਬੰਦਾ ਸ਼ਿੰਗਾਰ ਕਰਦਾ ਪਰ ਉਹਦੇ ਕੋਲ ਕਿਰਦਾਰ ਨਹੀਂ, ਤਾਂ ਉਹਨੂੰ ਲੋਕ ਦੁਹਾਗਣ ਦਾ ਨਾਂ ਜਾਂ ਮਾੜੇ ਸ਼ਬਦਾਂ ਵਿੱਚ ਉਹਨੂੰ ਕਹਿੰਦੇ ਆ। ਸੁਹਾਗਣ ਵੀ ਸ਼ਿੰਗਾਰ ਕਰਦੀ ਹੈ ਪਰ ਉਹਦਾ ਕਿਰਦਾਰ ਵੀ ਹੈ, ਕਿਉਂਕਿ ਆਪਣੇ ਪਤੀ ਲਈ ਆ ਉਹਦਾ ਜੀਵਨ। ਜੇ ਅਸੀਂ ਸ਼ਿੰਗਾਰ ਤਾਂ ਕਰਨੇ ਹਾਂ ਪਰ ਆਪਣਾ ਕਿਰਦਾਰ ਨਹੀਂ ਬਣਾ ਕੇ ਰੱਖਦੇ, ਤਾਂ ਕਿਤੇ ਨਾ ਕਿਤੇ ਸਾਡੇ ਜੀਵਨ ਵਿੱਚ ਇੱਕ ਕਾਲਾ ਧੱਬਾ ਜਿਹਨੂੰ ਅਸੀਂ ਕਦੇ ਨਹੀਂ ਮਿਟਾ ਸਕਾਂਗੇ ਉਹ ਲੱਗ ਜਾਏਗਾ। ਬਿਲਕੁਲ ਭਾਈ ਸਾਹਿਬ ਜੀ, ਜਿਵੇਂ ਗੁਰੂ ਹਰਗੋਬਿੰਦ ਜੀ ਦੇ ਵੇਲੇ ਦੇ ਢਾਡੀਆਂ ਨੇ ਵੀ ਉਹਨਾਂ ਦੇ ਬਾਬਤ ਫਰਮਾਇਆ ਹੈ ਕਿ ਪੱਗ ਤੇਰੀ ਕੀ ਜਹਾਂਗੀਰ ਦੀ, ਕਿ ਗੁਰੂ ਹਰਗੋਬਿੰਦ ਜੀ ਦੀ ਪੱਗ ਮੂਰੇ ਜਹਾਂਗੀਰ ਦੀ ਪੱਗ ਵੀ ਕੁਛ ਨਹੀਂ ਹੈ। ਸੋ ਹੁਣ ਭਾਈ ਸਾਹਿਬ ਜੀ ਹੁਣ ਗੱਲ ਕਰਨੀ ਚਾਹਾਂਗੇ ਕਿ ਇੰਗਲੈਂਡ ਦੇ ਵਿੱਚ ਕੀ ਘਟਨਾ ਵਾਪਰੀ ਸੀ, ਕਿੱਦਾਂ ਉਹ ਸਾਰਾ ਘਟਨਾਕ੍ਰਮ ਹੋਇਆ, ਕਿ ਕੀ ਨੌਬਤ ਆ ਗਈ ਉਹਨਾਂ ਨੂੰ ਕਿ ਉਹ ਵਿਚਾਰ 'ਚ ਤੁਸੀਂ ਕਰ ਰਹੇ ਸੀ ਅਤੇ ਫਿਰ ਉਹ ਸਾਰੇ ਟਕਰਾਰ 'ਤੇ ਆ ਗਏ? ਇਹ ਮੈਂ ਇਹ ਸ਼ਬਦ ਅਕਸਰ ਵਰਤਦਾ ਹੈ ਅਤੇ ਅੱਜ ਵੀ ਤੁਹਾਡੇ ਨਾਲ ਉਹ ਸ਼ਬਦਾਂ ਦੀ ਹੀ ਉਹ ਟਾਸਰਾ ਲੈ ਕੇ ਮੈਂ ਗੱਲ ਅੱਗੇ ਸ਼ੁਰੂ ਕਰਾਂਗਾ। ਕੁਦਰਤ ਦਾ ਕਾਦਰ ਦਾ ਇੱਕ ਨਿਯਮ ਹੈ, ਕੋਈ ਵੀ ਚੀਜ਼ ਜਦੋਂ ਵਿਕਾਸ ਕਰਦੀ ਹੈ ਅਗਰ ਤੁਸੀਂ ਉਹਦਾ ਵਿਕਾਸ ਰੋਕ ਦਿਓਗੇ ਤਾਂ ਉਹਦਾ ਵਿਨਾਸ਼ ਹੋ ਜਾਏਗਾ। ਵਿਨਾਸ਼ ਅਸਲ ਵਿੱਚ ਹੁੰਦਾ ਹੀ ਹੁੰਦਾ ਜਿਹਦਾ ਵਿਕਾਸ ਨਾ ਹੋਵੇ। ਤਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਹੈ, ਕਦੇ ਤੁਸੀਂ ਹੀ ਉਹਨਾਂ ਕੱਪੜਿਆਂ 'ਚ ਸੀ ਜਿਹੜੇ ਦੋ ਦੋ ਸਾਲ ਦੇ ਬੱਚੇ ਦੇ ਪਾਏ ਜਾਂਦੇ, ਕਦੇ ਤੁਸੀਂ ਹੀ ਸੀ ਸਕੂਲ ਦੀ ਵਰਦੀ ਪਾਉਂਦੇ ਸੀ, ਕਦੇ ਤੁਸੀਂ ਸੀ ਕਾਲਜ ਵਿੱਚ ਜਾਂਦੇ ਸੀ। ਅੱਜ ਮੈਂ ਤੁਹਾਨੂੰ ਕਹਾਂ ਵੀ ਜਦੋਂ ਤੁਸੀਂ 8 ਸਾਲ ਦੀ ਉਮਰ ਦੇ ਸੀ ਤਾਂ ਉਹ ਕੱਪੜੇ ਅੱਜ ਪਾਓ ਪਾ ਲਓਗੇ? ਨਹੀਂ ਹੋ ਸਕੇਗਾ ਨਾ, ਕਿਉਂਕਿ ਤੁਹਾਡਾ ਵਿਕਾਸ ਹੋ ਚੁੱਕਿਆ ਹੋਇਆ। ਜਿਹੜੀ ਚੀਜ਼ ਦਾ ਵਿਕਾਸ ਰੁਕ ਜਾਏ ਉਹਨੂੰ ਤੁਸੀਂ ਜਿਵੇਂ ਮਰਜ਼ੀ ਉੱਥੇ ਰੋਕ ਸਕਦੇ ਹੋ, ਉਹਦਾ ਫਿਰ ਅੱਗੇ ਵਿਨਾਸ਼ ਹੋ ਜਾਏਗਾ। ਦਾਣਾ ਉੱਗਦਾ ਹੈ ਉਹ ਕਿੱਡਾ ਵੱਡਾ ਦਰੱਖਤ ਬਣ ਜਾਂਦਾ ਹੈ, ਅੱਜ ਤੁਸੀਂ ਉਹਨੂੰ ਮੁੜ ਦਾਣਾ ਬਣਾਉਣਾ ਚਾਹੋ ਨਹੀਂ ਬਣ ਸਕੇਗਾ। ਦੁੱਧ ਨਿਕਲਿਆ ਗਾਂ ਦੇ ਕੋਲੋਂ ਉਹਦਾ ਦਹੀਂ ਬਣ ਗਿਆ, ਉਹਦਾ ਮੱਖਣ ਬਣ ਗਿਆ, ਇਤਿਹਾਸਿਕ ਵਿਕਾਸ ਹੈ। ਹਰ ਚੀਜ਼ ਦਾ ਵਿਕਾਸ ਹੈ, ਤੁਸੀਂ ਜਦੋਂ ਵੀ ਦੇਖੋਗੇ ਮਰਿਆਦਾ ਦਾ ਜਾਂ ਗੁਰਮਤ ਵਿਚਾਰਾਂ ਦਾ ਵੀ ਇੱਕ ਵਿਕਾਸ ਹੁੰਦਾ। ਗੁਰੂ ਨਾਨਕ ਸਾਹਿਬ ਜੀ ਨੇ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਦੇਖੋ ਕਿੰਨੇ ਵਿਕਾਸ ਦੀ ਗੱਲ। ਜਦੋਂ ਅਸੀਂ ਦਰਬਾਰ ਸਾਹਿਬ ਧਰਮ ਧਾਰਨ ਕਰਨ ਜਾਂਦੇ ਹਾਂ ਤਾਂ ਕਿੱਡੀ ਨਿਮਰਤਾ ਦੇ ਨਾਲ ਥੱਲੇ ਉੱਤਰ ਕੇ ਜਾਂਦੇ ਹਾਂ, ਪਰ ਜਦੋਂ ਅਸੀਂ ਧਰਮ ਸਮਝਣ ਜਾਂਦੇ ਹਾਂ ਤਾਂ ਨਿਮਰਤਾ ਦੇ ਨਾਲ ਥੱਲੇ ਉੱਤਰ ਕੇ ਸਮਝਣ ਜਾਂਦੇ, ਪਰ ਜਦੋਂ ਅਸੀਂ ਧਰਮ ਧਾਰਨ ਕਰਨ ਜਾਂਦੇ ਤਾਂ ਪਹਾੜ ਦੀ ਚੋਟੀ ਅਨੰਦਪੁਰ ਸਾਹਿਬ 'ਤੇ ਧਾਰਨ ਕਰਨ ਜਾਂਦੇ। ਇੱਕ ਵਿਕਾਸ ਦੀ ਗੱਲ ਸੀ ਵੀ ਅਸੀਂ ਕਿੱਥੋਂ ਤੋਂ ਕਿੱਥੇ ਤੱਕ ਦਾ ਸਫ਼ਰ ਕਰਨਾ। ਇਸੇ ਤਰ੍ਹਾਂ ਕਿਸੇ ਵੇਲੇ, ਮੈਂ ਗਲਤ ਨਹੀਂ ਕਹਿੰਦਾ, ਬੀਜ ਵੀ ਠੀਕ ਸੀ, ਕਿਸੇ ਵੇਲੇ ਸਾਡੇ ਬਜ਼ੁਰਗਾਂ ਨੇ ਜਾਂ ਕਿਸੇ ਨੇ ਵੀ ਕਹਿ ਲਓ, ਮੈਂ ਕਿਸੇ ਜਥੇਬੰਦੀ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਆਪਣੇ ਵੇਲੇ ਦੀ ਵਿਆਖਿਆ ਕੀਤੀ ਜੋ ਉਸ ਵੇਲੇ ਵਸੀਲੇ ਸਨ। ਮਨੁੱਖ ਦਾ ਦਾਇਰਾ ਸਾਈਕਲ ਚਲਾਉਣ ਕਰਕੇ ਜਾਂ ਵਸੀਲੇ ਘੱਟ ਹੋਣ ਕਰਕੇ 10-20-50 ਕਿਲੋਮੀਟਰ 'ਚ ਸੀ, ਉੱਥੋਂ ਦੀ ਉਹਨੂੰ ਖਬਰਾਂ ਪਤਾ ਲੱਗਦੀਆਂ ਸੀ, ਉੱਥੋਂ ਦੀ ਸਾਰੀ ਗੱਲਬਾਤ ਪਤਾ ਲੱਗਦੀ ਸੀ। ਅੱਜ ਮਨੁੱਖ ਦੇ ਹੱਥ ਵਿੱਚ ਨੈੱਟ ਹੈ, ਅੱਜ ਜੋ ਇੰਗਲੈਂਡ 'ਚ ਜੋ ਅਮੈਰੀਕਾ 'ਚ ਨਿਊਜ਼ੀਲੈਂਡ 'ਚ ਬਿਲਕੁਲ ਓਪੋਜ਼ਿਟ ਹੈ ਅਮੈਰੀਕਾ ਅਤੇ ਨਿਊਜ਼ੀਲੈਂਡ, ਅਤੇ ਇੱਧਰ ਦੀਆਂ ਵਰਤੀਆਂ ਹੋਈਆਂ ਘਟਨਾਵਾਂ ਉਹਨੂੰ ਸੈਕਿੰਡ ਵਿੱਚ ਪਤਾ ਲੱਗਦੀਆਂ, ਫਿਊ ਸੈਕਿੰਡ 'ਚ ਉਹਨੂੰ ਪਤਾ ਲੱਗਦੀਆਂ। ਹੁਣ ਉਹਦਾ ਵਿਕਾਸ ਦਾ ਦਾਇਰਾ ਜਿਹੜਾ ਉਹ ਖੁੱਲ੍ਹਾ ਹੋ ਗਿਆ, ਅਤੇ ਅਸੀਂ ਵੀ ਗੁਰਮਤ ਦੀ ਵਿਚਾਰ 'ਚ ਉਸ ਵੇਲੇ ਕਰਦੇ ਰਹੇ ਹਾਂ ਉਹ ਵੀ ਠੀਕ ਹੈ, ਅਤੇ ਅੱਜ ਜਿਹੜੀ ਹੈ ਉਹਦੇ ਲਈ ਵਿਕਾਸ ਹੋ ਚੁੱਕਾ ਹੋਇਆ। ਅਸੀਂ ਪੁਰਾਣੀਆਂ ਚੀਜ਼ਾਂ ਨੂੰ ਛੱਡ ਕੇ ਨਵੀਆਂ ਚੀਜ਼ਾਂ ਧਾਰਨ ਕਰਨ ਦੀ ਸਮਰੱਥਾ ਰੱਖਣੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਵੱਲ ਤੁਰੀਏ। ਹੁਣ ਉਹ ਲੋਕ ਜ਼ਬਰਦਸਤੀ ਕਹਿ ਰਹੇ ਹੈ ਵੀ ਤੁਸੀਂ ਬਾਹ ਉਹ ਜਿਹੜੇ 8 ਸਾਲ ਵਾਲੇ ਕੱਪੜੇ ਉਹ ਪਾਓ, ਹੁਣ ਅਸੀਂ ਉਹ ਕਿਵੇਂ ਪਾਈਏ? 21ਵੀਂ ਸਦੀ 'ਚ ਜਿਉ ਰਹੇ ਹਾਂ, ਅੱਜ ਤੁਹਾਡੇ ਧਰਮ ਨੂੰ ਕੇਵਲ ਗੁਰਦੁਆਰਿਆਂ 'ਚ ਸਿੱਖ ਪੜ੍ਹ ਸੁਣ ਜਾਂ ਇਹ ਨਹੀਂ ਰਹੇ, ਅੱਜ ਤੁਹਾਡੇ ਧਰਮ ਨੂੰ ਦੁਨੀਆ ਪੜ੍ਹ ਰਹੀ ਹੈ, ਅੱਜ ਤੁਹਾਡੇ ਧਰਮ ਨੂੰ ਇਸਾਈ ਧਰਮ ਵਾਲਾ ਪੜ੍ਹ ਰਿਹਾ ਵੀ ਮੈਂ ਉਹਦੀ ਕੰਪੈਰੇਟਿਵ ਸਟੱਡੀ ਕਰਕੇ ਲੋਕਾਂ ਸਾਹਮਣੇ ਰੱਖਣਾ, ਅੱਜ ਤੁਹਾਡੇ ਧਰਮ ਨੂੰ ਯੋਗ ਮਤ ਪੜ੍ਹ ਰਿਹਾ, ਅੱਜ ਤੁਹਾਡੇ ਧਰਮ ਦੀਆਂ ਕੋਟੇਸ਼ਨਸ ਜਿਹੜੀਆਂ ਨੇ ਉਹ ਟੀ ਵੀ ਦੇ ਉੱਤੇ ਜਿਹੜੇ ਹਿੰਦੂ ਧਰਮ ਦੇ ਕਥਾ ਵਾਚਕ ਨੇ ਉਹ ਦੇ ਰਹੇ ਨੇ ਅੱਜ ਕੋਟੇਸ਼ਨ, ਉਹ ਜੇ ਤੁਸੀਂ ਉਹਨਾਂ ਸਾਹਮਣੇ ਆਪਣਾ ਧਰਮ ਜਿਹੜਾ ਉਹ ਬਹੁਤ ਨਵੇਕਲਾ ਕਰਕੇ ਨਹੀਂ ਰੱਖੋਗੇ, 21ਵੀਂ ਸਦੀ ਦਾ ਨਹੀਂ ਰੱਖੋਗੇ ਤਾਂ ਦੁਨੀਆ ਦੀ ਦੌੜ ਵਿੱਚ ਤੁਸੀਂ ਪਛੜ ਜਾਓਗੇ। ਮੈਂ ਹਰ ਇੱਕ ਨੂੰ ਕਹਿਣਾ ਚਾਹੁੰਦਾ, ਇਹ ਕਿਸੇ ਨਾਲ ਸੰਬੰਧਿਤ ਗੱਲ ਨਹੀਂ ਹੈ, ਅਜੋਕੇ ਸਮੇਂ ਵਿੱਚ
ਸਾਨੂੰ ਤਾਂ ਤਾਂ ਔਖੀ ਹੋਵੇ ਜੇ ਇੱਕ ਬੰਦਿਸ਼ ਹੋਵੇ। ਸਾਨੂੰ ਤਾਂ ਗੁਰਬਾਣੀ ਦਾ ਕਿੱਡਾ ਖੁੱਲ੍ਹਾ ਦੇ ਰਿਹਾ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕੋ ਸੀ ਵੀ ਸੱਚ, ਸਾਨੂੰ ਤਾਂ ਮੁਸ਼ਕਿਲ ਹੀ ਕੋਈ ਨਹੀਂ। ਹੁਣ ਜਦੋਂ ਅਸੀਂ ਜਿਉਂ ਜਿਉਂ ਅੱਗੇ ਅੱਗੇ ਸਮਾਂ ਚਲਾ ਜਾਏਗਾ, ਸੱਚ ਦੀਆਂ ਉਦਾਹਰਨਾਂ, ਸੱਚ ਦੀ ਪਰਿਭਾਸ਼ਾ, ਸੱਚ ਦੀਆਂ ਵਿਚਾਰਾਂ, ਇਹ ਅਸੀਂ ਵੱਖੋ ਵੱਖਰੇ ਵਕਤ ਨਾਲ ਕਰਦੇ ਰਵਾਂਗੇ, ਪਰ ਮੂਲ ਸਿਧਾਂਤ ਸਾਡਾ ਇੱਕੋ ਹੀ ਰਹੇਗਾ। ਅਸੀਂ ਕਦੇ ਕੋਈ ਵੀ ਜਥੇਬੰਦੀ ਇੱਕ ਓਂਕਾਰ ਨੂੰ ਬਦਲਣਾ ਨਹੀਂ ਚਾਹੁੰਦੀ, ਇੱਕ ਓਂਕਾਰ ਦੀ ਵਿਚਾਰ ਨੂੰ ਬਦਲਣਾ ਚਾਹੁੰਦੀ ਹੈ। ਸਰ ਦੇਖੋ ਕਿੱਡੀ ਅਜੀਬ ਕਹਾਣੀ ਹੈ, ਉਹ ਵਿਚਾਰ ਉਸ ਵੇਲੇ ਉਹ ਵਕਤ ਹੀ ਸੀ, ਅੱਜ ਵੇਲੇ ਇਹ ਵਕਤ ਹੀ ਹੈ, ਆਉਣ ਵੇਲੇ ਸਮੇਂ ਦੇ ਵਿੱਚ ਕੋਈ ਹੋਰ ਲੋਕ ਵਿਚਾਰ ਕਰ ਲੈਣਗੇ। ਵਿਚਾਰ ਕੀ ਬਦਲ ਲਈ ਹੈ ਨਾ, ਜਪਜੀ ਸਾਹਿਬ 'ਤੇ ਕੋਈ ਨਹੀਂ ਨਾ ਬਦਲਿਆ, ਪਰ ਸਾਨੂੰ ਖੁੱਲ੍ਹਾ ਦਾਇਰਾ ਰੱਖਣਾ ਚਾਹੀਦਾ। ਹੁਣ ਮੁਸ਼ਕਲ ਇਹ ਬਣ ਗਈ ਵੀ ਜਿਹੜੇ ਲੋਕ ਉਸ ਵੇਲੇ ਦੇ ਵਿਚਾਰਧਾਰਾ ਦੇ ਹਾਮੀ ਹੈ, ਉਹ ਅੱਜ ਉਹਨਾਂ ਨੂੰ ਕੋਈ ਪ੍ਰਵਾਨ ਨਹੀਂ ਕਰੇਗਾ। ਤੁਸੀਂ ਕਿਵੇਂ ਪ੍ਰਵਾਨ ਕਰੋਗੇ ਵੀ ਇੱਕ ਬਾਬਾ ਕਹਿ ਰਿਹਾ ਵੀ ਕੁੱਤੀ ਮਰ ਗਈ ਕਿਸੇ ਸਾਧ ਦੀ, ਅਤੇ ਉਹਨੂੰ ਕਹਿ ਰਹੇ ਉਹਨੂੰ ਦੁੱਧ ਪਿਲਾਓ, ਅਤੇ ਉਹ ਇੰਗਲੈਂਡ ਦੀ ਰਾਣੀ ਬਣ ਲਈ ਭੱਜੀ ਫਿਰਦੀ ਹੈ, ਅਤੇ ਦੁੱਧ ਪਿਲਾਇਆ ਅਤੇ ਉਹ ਮਰ ਗਈ, ਅਤੇ ਫਿਰ ਉਹ ਇੰਗਲੈਂਡ ਦੀ ਰਾਣੀ ਬਣੀ। ਹੁਣ ਇਹਨੂੰ ਤੁਸੀਂ ਕਿਵੇਂ 21ਵੀਂ ਸਦੀ ਵਿੱਚ ਸਾਇੰਸ ਦੇ ਜ਼ਮਾਨੇ 'ਚ ਕਿਵੇਂ ਪ੍ਰਗਟ ਕਰੋਗੇ? ਬਿਲਕੁਲ ਜੀ, ਤੁਸੀਂ ਇਸ ਗੱਲ ਨੂੰ ਕਿਵੇਂ ਸਪਸ਼ਟ ਕਰੋਗੇ ਵੀ ਸਵਰਗ ਵਿੱਚੋਂ ਸੰਤਰੇ ਆਉਂਦੇ ਹੈ ਅਤੇ ਉਹ ਸੰਤਰੇ ਖਾ ਕੇ ਮਨੁੱਖ ਬੜਾ ਆਨੰਦਿਤ ਹੁੰਦਾ, ਅਸੀਂ ਉਹਨਾਂ ਤੋਂ ਕੀ ਲੈਣਾ? 21 ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਦੇ ਸ਼ਹੀਦ ਬੈਠੇ ਅਨੰਦਪੁਰ ਸਾਹਿਬ ਦੇ ਵਿੱਚ, ਅਤੇ ਉਹ ਉਡੀਕ ਰਹੇ ਵੀ ਕਦੋਂ? ਹੁਣ ਲੋਕਾਂ ਦੀਆਂ 8-8 ਸਾਲ ਦੀਆਂ ਬੱਚੀਆਂ ਦੇ ਰੇਪ ਹੋ ਰਹੇ ਹੈ, ਉਹ ਸ਼ਹੀਦ ਕਾਹਦੀ ਉਡੀਕ 'ਚ ਬੈਠੇ? ਅੱਗੇ ਤਾਂ ਕਦੇ ਕੋਈ ਆਵਾਜ਼ ਮਾਰਦਾ ਸੀ, ਸਿੰਘ ਜਾ ਕੇ ਆਪਣੀਆਂ ਹਿੱਕਾਂ ਡਾਹ ਦਿੰਦੇ ਸੀ ਅਤੇ ਉਹਦੀ ਧੀ ਬੱਚੀ ਨੂੰ ਫੜ ਕੇ ਲੈ ਕੇ ਆਉਂਦੇ ਸੀ। ਅੱਜ 8-8 ਸਾਲ ਦੀਆਂ ਬੱਚੀਆਂ ਦੇ ਧਾਰਮਿਕ ਸਥਾਨਾਂ 'ਤੇ ਰੇਪ ਹੋ ਰਹੇ ਹੈ, ਅਤੇ ਉਹ ਕਿਉਂ ਨਹੀਂ ਆ ਰਹੇ? ਇਟ ਮੀਨਸ ਅੱਜ ਤੁਸੀਂ 21ਵੀਂ ਸਦੀ 'ਚ ਇਸਤਰੀ ਨੂੰ ਧਰਮ ਤੋਂ ਵੱਖਰੀ ਕਰ ਰਹੇ ਹੋ। ਜਿਹੜੇ ਗੁਰੂ ਸਾਹਿਬ ਜੀ ਨੇ ਮਾਤਾ ਖੀਵੀ ਦਾ ਨਾਂ ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਕਰਕੇ, ਨਾਨਕੀ ਸ਼ਬਦ ਨਾਨਕਿਆਂ ਵਿੱਚ ਪੈਦਾ ਹੋਈ ਹੋਣ ਕਰਕੇ, ਬੇਬੇ ਨਾਨਕੀ ਉਹ ਪਿੰਡ ਚਾਹਲ ਉੱਥੋਂ ਪੈਦਾ ਹੋਈ ਹੋਣ ਕਰਕੇ ਉਹਦਾ ਨਾਂ ਨਾਨਕੀ ਰੱਖਿਆ ਗਿਆ। ਹੁਣ ਨਾਨਕੀ ਤੋਂ ਬਦਲਿਆ ਹੋਇਆ ਸ਼ਬਦ ਨਾਨਕ ਹੈ, ਗੁਰੂ ਸਾਹਿਬ ਨੇ ਤਾਂ ਕਿੱਡਾ ਵੱਡਾ ਸਤਿਕਾਰ ਦਿੱਤਾ, ਅਨੰਦਪੁਰ ਸਾਹਿਬ ਵਸਾਇਆ, ਚੱਕ ਨਾਨਕੀ ਨਾਂ ਰੱਖਿਆ ਉਹਦਾ, ਚੱਕ ਦਾ ਮਤਲਬ ਹੁੰਦਾ ਪਿੰਡ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਮਾਤਾ ਦੇ ਨਾਂ 'ਤੇ ਰੱਖਿਆ। ਹੁਣ ਕਿੱਡਾ ਵੱਡਾ ਸਤਿਕਾਰ ਹੈ, ਅਤੇ ਅੱਜ ਤੁਸੀਂ ਇਸਤਰੀ ਨੂੰ ਕਹੋ ਵੀ ਜਦੋਂ ਕੁਦਰਤ ਦਾ ਵਰਤਾਰਾ ਵਰਤਦਾ 1 ਮਹੀਨੇ ਬਾਅਦ, ਅਤੇ ਇਸਤਰੀ ਜਿਹੜੀ ਉਹ ਧਰਮ ਦੇ ਵਿੱਚ ਬੈਠਣ ਦੇ ਕਾਬਲ ਨਹੀਂ। ਇਹ ਗੱਲਾਂ ਤੁਹਾਡੀਆਂ ਅੱਜ ਲੋਕਾਂ ਨੇ ਨਹੀਂ ਸੁਣਨੀਆਂ, ਉਹਨਾਂ ਨੂੰ ਅਸੀਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ। ਹੋ ਸਕਦਾ ਅਸੀਂ ਗਲਤ ਹੋਈਏ, ਕੋਈ ਦਾਵਾ ਨਹੀਂ ਹੈਗਾ, ਹੋ ਸਕਦਾ ਅਸੀਂ ਗਲਤ ਹੋਈਏ, ਤੁਸੀਂ ਆ ਕੇ ਸਾਨੂੰ ਸਮਝਾ ਦਿਓ, ਜੇ ਨਹੀਂ ਹੈ ਤਾਂ ਆਪਾਂ ਕਿਸੇ ਸਿਆਣੇ ਕੋਲ ਬੈਠ ਕੇ ਸਮਝ ਲਈਏ। ਪਰ ਵਿਚਾਰ ਨੂੰ 21ਵੀਂ ਸਦੀ ਦੀ ਬਣਾ ਕੇ, ਲੋਕਾਂ ਦੇ ਮੁਕਾਬਲੇ 'ਚ ਬਣਾ ਕੇ ਅੱਜ ਉਹਨੂੰ ਉਵੇਂ ਦਿਓ। ਤੁਹਾਡੇ ਬਾਬਿਆਂ ਨੂੰ ਅਸੀਂ ਇਵੇਂ ਅੰਨੇ ਹੋ ਕੇ ਮੱਥੇ ਨਹੀਂ ਟੇਕ ਸਕਦੇ। ਮੈਂ ਬਾਬਿਆਂ ਨੂੰ ਵੀ ਬੇਨਤੀ ਕਰਨਾ ਵੀ ਜੇ ਤੁਸੀਂ ਕਿਸੇ ਕੁੱਤੀ ਨੂੰ ਇੰਗਲੈਂਡ ਦਾ ਰਾਜ ਦੇ ਰਹੇ ਹੋ ਨਾ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਕਿਸੇ ਸਿੱਖ ਨੂੰ ਦੇ ਦਿਓ। ਅਸੀਂ ਅੱਜ ਭਟਕਦੇ ਫਿਰਦੇ ਹਾਂ, ਕਦੇ ਆਪਣੇ ਦੇਸ਼ ਖਾਤਰ ਨਾਅਰੇ ਲਾਉਣੇ ਵੀ ਸਾਨੂੰ ਚਾਹੀਦਾ, ਕਦੇ ਅਸੀਂ ਭਟਕਦੇ ਫਿਰਦੇ ਸਾਡੇ ਦਿੱਲੀ ਦੇ ਕਤਲੇਆਮ ਦਾ ਸਾਨੂੰ ਇਨਸਾਫ ਚਾਹੀਦਾ, ਕਦੇ ਅਸੀਂ ਭਟਕਦੇ ਫਿਰਦੇ ਦਰਬਾਰ ਸਾਹਿਬ 'ਤੇ ਹੋਏ ਹਮਲਿਆਂ ਦਾ ਸਾਨੂੰ ਇਨਸਾਫ ਚਾਹੀਦਾ। ਸਾਨੂੰ ਕਿਧਰੋਂ ਵੀ ਕੁਛ ਨਹੀਂ ਮਿਲ ਰਿਹਾ। ਜਿਹੜੇ ਲੋਕਾਂ ਦੇ ਬੰਦੇ ਹੈ ਕਾਤਲ, ਉਹ ਅੱਜ ਤੱਕ ਬਾਹਰ ਬੈਠੇ ਹੈ, ਉਹਨਾਂ ਦੇ ਨਾਰਕੋ ਟੈਸਟ ਵੀ ਕਰਵਾ ਲਏ ਅਸੀਂ, ਅਤੇ ਦੂਜੇ ਪਾਸੇ ਜਿਨ੍ਹਾਂ ਨੇ ਸਾਡੇ ਲਈ ਕੁਝ ਕੁਰਬਾਨੀਆਂ ਕੀਤੀਆਂ ਸੀ, ਉਹ ਤੁਸੀਂ ਕਿਹੜੇ ਵੇਲਿਆਂ ਦੇ ਫਾਂਸੀ ਟੰਗੇ ਹੋਏ ਨੇ? ਅਸੀਂ ਇਹੋ ਹੀ ਚਾਹੁੰਦੇ ਹਾਂ ਨਾ ਵੀ ਕੋਈ ਦੇਸ਼ ਵਿੱਚ ਦੋ ਕਾਨੂੰਨ ਕਿਉਂ ਹੋਵਣ? ਇਹ ਅਸੀਂ ਤਾਂ ਚਾਹੁੰਦੇ ਹਾਂ ਵੀ ਕਿਉਂਕਿ ਸਾਨੂੰ ਇਨਸਾਫ ਮਿਲ ਨਹੀਂ ਰਿਹਾ। ਅਤੇ ਮੈਂ ਬੇਨਤੀ ਕਰ ਰਿਹਾ, ਜੇ ਕਿਤੇ ਬਾਬੇ ਸਾਨੂੰ ਰਾਜ ਦਵਾ ਦੇਣ, ਤਾਂ ਸਾਡਾ ਤਾਂ ਰਾਜ ਵੀ ਮਾੜਾ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖੋ, 40 ਸਾਲ 'ਚ ਅਸੀਂ ਕਿਸੇ ਨੂੰ ਫਾਹੇ ਨਹੀਂ ਲਾਇਆ, ਹਰ ਇੱਕ ਬੰਦੇ ਦੀਆਂ ਪੰਡਾਂ ਢੋ ਢੋ ਕੇ ਉਹਨਾਂ ਨੂੰ ਅਨਾਜ ਦੇ ਕੇ ਆਉਂਦੇ ਰਹੇ ਹਾਂ, ਅਸੀਂ ਕੀ ਮਾੜਾ ਕੀਤਾ? ਅਤੇ ਇਸ ਲਈ ਸਾਨੂੰ ਕਿਉਂ ਨਹੀਂ ਰਾਜ ਦਿੱਤਾ? ਉਹ ਬਾਬਾ ਕਾਹਦਾ, ਸਿੱਖ ਦਾ, ਜਿਹੜਾ ਸਿੱਖ ਦੇ ਲਈ ਭਲਾ ਨਹੀਂ ਚਾਹੁੰਦਾ, ਸਿੱਖ 'ਤੇ ਸਰਬੱਤ ਦਾ ਭਲਾ ਚਾਹੁੰਦਾ। ਇਸ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਹੁਣ ਇਹਨਾਂ ਗੱਲਾਂ ਤੋਂ ਬਾਹਰ ਨਿਕਲੋ। ਲੜਨ ਦੇ ਨਾਲ ਕੁਛ ਨਹੀਂ ਫਰਕ ਪੈਣਾ, ਵਿਚਾਰਧਾਰਾ ਕਦੇ ਲੜਨ ਨਾਲ ਨਹੀਂ ਮਿਟਦੀਆਂ ਹੁੰਦੀਆਂ। ਮੈਨੂੰ ਜਿੱਥੋਂ ਤੱਕ ਪਤਾ ਹੈ, ਜਿਹੜੇ ਮੁੱਢਲੇ ਰਸਤੇ ਅਪਣਾਏ ਜਾਂਦੇ ਨੇ ਉਹਨਾਂ 'ਚ ਸਾਰਿਆਂ ਨੂੰ ਇਹ ਮੁਸ਼ਕਲਾਂ ਝੱਲਣੀਆਂ ਪੈਂਦੀਆਂ। ਅਸੀਂ ਵੀ ਝੱਲਾਂਗੇ, ਅਸੀਂ ਵੀ ਝੱਲਾਂਗੇ। ਕੀ ਹੋਇਆ, ਮਿੱਟੀ ਦੇ ਇੱਕ ਭਾਂਡਾ ਭੰਨ ਦਿਓਗੇ, ਉਹੀ ਦਾਤ ਕਿਸੇ ਹੋਰ ਭਾਂਡੇ 'ਚ ਪਾ ਕੇ ਆ ਜਾਏਗੀ, ਅਤੇ ਉਹ ਕਦੇ ਖਤਮ ਨਹੀਂ ਹੋਣੀ। ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇੱਕੋ ਹੀ ਗੱਲ ਕਹੀ ਸੀ, ਕਹਿਣ ਲੱਗੇ, ਸਰਣਾ ਤੂੰ ਕੀ ਸਮਝਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਕੇ ਆਵਾਜ਼ ਬੰਦ ਹੋ ਜਾਏਗੀ? ਤੇਰਾ ਭੁਲੇਖਾ ਹੈ। ਸੋਨੇ ਦਾ ਭਾਂਡਾ ਹੋਵੇ, ਉਹਨੂੰ ਕੋਈ ਭੰਨ ਵੀ ਦੇਵੇ, ਉਹਦੀ ਸੁਨਿਆਰੇ ਕੋਲ ਕੀਮਤ ਨਹੀਂ ਘਟਦੀ, ਉਹਦੀ ਕੀਮਤ ਉੰਨੀ ਹੋ ਪੈ ਜਾਣੀ ਹੈ। ਭਾਂਡਾ ਹੀ ਟੁੱਟਿਆ, ਸੋਨਾ ਤਾਂ ਨਹੀਂ ਨਾ ਖਰਾਬ ਹੋਇਆ, ਜਿਹੜੀ ਵਿਚਾਰਧਾਰਾ ਉਹ ਸੋਨਾ ਹੈ। ਸਾਡੇ ਵਰਗੇ ਭਾਂਡੇ ਟੁੱਟ ਵੀ ਗਏ, ਕੋਈ ਫਰਕ ਨਹੀਂ ਪੈਣਾ, ਵਿਚਾਰਧਾਰਾ ਦਾ ਮੁੱਲ ਪਏਗਾ ਹੀ ਪਏਗਾ, ਇਹ ਤੁਹਾਡੇ ਮਨ 'ਚ ਭੁਲੇਖਾ ਹੈ ਜੀ।
ਭਾਈ ਸਾਹਿਬ ਜੀ, ਅਸੀਂ ਵਿਚਾਰਾਂ ਅੱਗੇ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਵਕਤ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ। ਸੋ ਸੰਗਤ ਜੀ, ਤੁਸੀਂ ਵੇਖਦੇ ਰਹੋ ਗਰਵ ਪੰਜਾਬ ਗੁਰਬਾਣੀ ਚੈਨਲ। ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸੰਗਤ ਜੀ, ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੰਘ ਸਾਹਿਬਾਨ ਦੇ ਵਿੱਚ। ਅਤੇ ਅੱਜ ਅਸੀਂ ਮੁਲਾਕਾਤ ਕਰ ਰਹੇ ਹਾਂ ਪੰਥ ਦੀ ਉੱਗੀ ਸ਼ਖਸੀਅਤ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਨਾਲ, ਚੰਡੀਗੜ੍ਹ ਵਾਲਿਆਂ ਦੇ ਨਾਲ। ਸੋ ਭਾਈ ਸਾਹਿਬ ਜੀ, ਅਸੀਂ ਗੱਲ ਕਰ ਰਹੇ ਸੀ ਬ੍ਰੇਕ ਤੋਂ ਪਹਿਲਾਂ ਕਿ ਜ਼ਮਾਨਾ ਬੜਾ ਬਦਲ ਗਿਆ, ਮੋਬਾਈਲ ਆ ਗਏ ਨੇ, ਟੈਕਨੋਲੋਜੀ ਆ ਗਈ ਹੈ, ਤਾਂ ਵਿਚਾਰਾਂ ਨੂੰ ਵੀ ਸਾਨੂੰ ਬਦਲ ਦੇਣਾ ਚਾਹੀਦਾ ਥੋੜ੍ਹਾ ਜਿਹਾ। ਅਤੇ ਮੈਂ ਗੱਲ ਕਰਨੀ ਚਾਹਾਂਗਾ ਕਿ ਕਈ ਵਿਚਾਰਕ ਇੱਦਾਂ ਵੀ ਕਹਿੰਦੇ ਨੇ ਕਿ ਸਾਨੂੰ ਧਰਮ ਨੂੰ ਸਾਇੰਸ ਦੇ ਨਾਲ ਲੈ ਕੇ ਚੱਲਣਾ ਚਾਹੀਦਾ, ਕਿ ਸਾਨੂੰ ਸਾਇੰਸ ਜੋ ਕਹਿੰਦੀ ਹੈ ਅਤੇ ਉਹਦੇ ਮੁਤਾਬਿਕ ਸਾਨੂੰ ਧਰਮ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਪਿਆਰੇ ਸਾਜੇ ਸਨ, ਤਾਂ ਉਹਨਾਂ ਨੇ ਤਲਵਾਰ ਲਹਿਰਾਈ ਸੀ, ਕਿਰਪਾਨ ਲਹਿਰਾਈ ਸੀ, ਅਤੇ ਉਸ ਵੇਲੇ ਸਿਰ ਮੰਗੇ ਸਨ ਸਿੰਘਾਂ ਦੇ। ਅਤੇ ਜੇ ਉਸ ਵੇਲੇ ਸਿੰਘ ਇਹ ਸੋਚ ਲੈਂਦੇ ਸਾਇੰਸ ਨਾਲ ਜਾਂ ਦਿਮਾਗ ਨਾਲ ਕੰਮ ਲੈਂਦੇ, ਤਾਂ ਉਹ ਸੋਚ ਲੈਂਦੇ ਕਿ ਇਹ ਤਾਂ ਤਲਵਾਰ ਲੈ ਕੇ ਖੜ੍ਹ ਗਏ ਨੇ, ਹੁਣ ਤਾਂ ਅਸੀਂ ਤਾਂ ਮਾਰਿਆ ਜਾਣਾ, ਅਤੇ ਫਿਰ ਤਾਂ ਜੇ ਉਹ ਸ਼ਰਧਾ ਨਾਲ ਜੇ ਕੰਮ ਹੀ ਨਾ ਲੈਂਦੇ, ਫਿਰ ਤਾਂ ਪੰਜ ਪਿਆਰਿਆਂ ਨੇ ਅੱਗੇ ਨਹੀਂ ਆਉਣਾ ਸੀ ਕਿਸੇ ਨੇ। ਅਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਜੀ, ਮੈਂ ਉੱਥੋਂ ਹੀ ਸ਼ੁਰੂ ਕਰਦਾ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਹੈ। ਮੈਂ ਇਹਦੇ ਨਾਲ ਤਾਂ ਸਹਿਮਤ ਹੈ ਵੀ ਵਿਗਿਆਨ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ, ਪਰ ਵਿਗਿਆਨ ਦੀ ਕਸਵੱਟੀ ਅਤੇ ਧਰਮ ਨੂੰ ਨਹੀਂ ਪਰਖਣਾ ਚਾਹੀਦਾ। ਕਿਉਂ? ਸਾਡੀ ਇੱਕ ਮਜਬੂਰੀ ਹੈ, ਅਸੀਂ ਰੱਬ ਦੇ ਬਾਰੇ 'ਚ ਜੋ ਕੁਝ ਵੀ ਕਹਿ ਰਹੇ ਹਾਂ ਉਹ ਸਦਾ ਸਲਾਮਤ ਦੀ ਗੱਲ ਕਰ ਰਹੇ ਹਾਂ। ਸਾਇੰਸ ਕਦੇ ਸਦਾ ਸਲਾਮਤ ਨਹੀਂ ਹੁੰਦੀ। ਜਿਵੇਂ ਮੈਂ ਐਗਜ਼ਾਮਪਲ ਦੇਵਾਂ, ਜਦੋਂ ਕਦੇ ਲੋਕ ਡਾਲਡਾ ਘਿਓ ਖਾਂਦੇ ਸੀ, ਦੇਸੀ ਘਿਓ ਖਾਂਦੇ ਸੀ, ਇਤਿਹਾਦਕ, ਹੁਣ ਉਹਨਾਂ ਨੇ ਸੋਚਿਆ ਵੀ ਸਾਡੇ ਕੰਮ ਬਦਲ ਗਏ ਅਤੇ ਸਾਨੂੰ ਐਵੇਂ ਨਹੀਂ ਕਰਨਾ ਚਾਹੀਦਾ, ਰਿਫਾਇੰਡ ਆ ਗਿਆ ਵੀ ਜੰਮਦਾ ਨਹੀਂ ਹੈ। ਉਹ ਰਿਫਾਇੰਡ ਥੋੜ੍ਹੇ ਦਿਨ ਚੱਲਿਆ ਅਤੇ ਫਿਰ ਲੋਕਾਂ ਨੇ ਰੌਲਾ ਪਾਤਾ, ਸਾਡੇ ਗੋਡੇ ਖੜ੍ਹ ਗਏ, ਸਾਡੇ ਮੋਢੇ ਖੜ੍ਹ ਗਏ, ਅਤੇ ਡਾਕਟਰਾਂ ਨੇ ਫਿਰ ਦੁਬਾਰੇ ਵਾਪਸ ਆ ਗਏ, ਨਹੀਂ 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 ਤੁਸੀਂ ਇੱਥੇ ਆ ਜਾਓ। ਕੱਪੜਾ ਮਨੁੱਖ ਨੇ ਬੜਾ ਵਧੀਆ ਬਣਾਇਆ ਸਾਇੰਸ ਨੇ, ਜਾਂ ਅੱਜ ਦੀ ਟੈਕਨੋਲੋਜੀ ਨੇ ਸਾਨੂੰ ਬੜਾ ਵਧੀਆ ਦਿੱਤਾ, ਨਾ ਪ੍ਰੈਸ ਕਰਨ ਦੀ ਲੋੜ, ਨਾ ਕੋਈ ਮੁਸ਼ਕਲ, ਇੱਕ ਵਾਰੀ ਧੋਵੋ, ਛੰਡੋ, ਪਾ ਲਓ, ਅਤੇ 4 ਦਿਨਾਂ ਬਾਅਦ ਫਿਰ ਦੁਬਾਰੇ ਰੌਲਾ ਪਏਗਾ, ਨਹੀਂ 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 ਸਾਡੀ ਮੁਸ਼ਕਲਾਂ ਬੜੀਆਂ ਵੱਧ ਵੱਧ ਰਹੀਆਂ, ਅਤੇ ਤੁਸੀਂ ਵਾਪਸ ਕੋਟਨ ਪਾਓ। ਫਰਕ ਕੀ ਹੈ? ਉਹ ਖੱਦਰ ਕਹਿ ਕੇ ਪਾਉਂਦੇ ਸੀ, ਅਸੀਂ ਕੋਟਨ ਕਹਿ ਕੇ ਪਾਉਂਦੇ ਹਾਂ, ਪਾ ਉੱਥੇ ਰਹਿਣਾ। ਬੰਦੇ ਨੇ ਗੱਡੀ ਲਿਆਂਦੀ, ਬੜੀ ਕੰਫਰਟੇਬਲ ਗੱਡੀ ਹੈ, ਅਤੇ ਵਿੱਚ ਬੈਠਦਾ ਅਤੇ ਏਸੀ ਲੱਗਿਆ, ਕੋਈ ਮੁਸ਼ਕਲ ਨਹੀਂ, ਉਹਨੂੰ ਇੱਕਦਮ ਟੌਪ ਹੈ। ਅਤੇ ਉਹਨੇ ਸਾਲ ਗੱਡੀ ਨਹੀਂ ਚਲਾਈ, ਅਤੇ ਸਾਲ ਤੋਂ ਬਾਅਦ ਡਾਕਟਰ ਕੋਲ ਚਲਾ ਗਿਆ, ਡਾਕਟਰ ਨੇ ਉਹਨੂੰ ਪਾਬੰਦੀ ਲਾ ਦਿੱਤੀ ਵੀ ਤੁਸੀਂ ਸਵੇਰੇ 2 ਘੰਟੇ ਸੈਰ ਕਰਨੀ ਹੈ। ਤੁਰ ਹੋਣ ਵੀ ਰਿਹਾ ਪਰ ਸੈਰ ਕਹਿ ਕੇ ਤੁਰ ਰਿਹਾ, ਅਸੀਂ ਉੱਥੇ ਹੀ ਆ ਜਾਣਾ ਵਾਪਸ। ਜਿਵੇਂ ਅਜੋਕੇ ਸਮੇਂ ਦੇ ਵਿੱਚ ਸਾਇੰਸ ਜਿਹੜੀ ਹੈ ਨਾ, ਉਹ ਸਿਰਫ ਕਿਸੇ ਚੀਜ਼ ਨੂੰ ਡਿਸਕਵਰ ਕਰ ਰਹੀ ਹੈ। ਅੱਜ ਦੇ ਮਨੁੱਖ ਨੇ ਖਾਣੇ ਖਾਣੇ ਬਾਹਰ ਖਾਣੇ ਸ਼ੁਰੂ ਕਰ ਲਏ, ਅਤੇ ਮੈਂ ਬਰਗਰ ਖਾਣਾ, ਪੀਜ਼ੇ ਖਾਣਾ, ਇਤਿਹਾਸਕ, ਹੁਣ ਵਾਪਸ ਉੱਥੇ ਹੀ ਆ ਜਾਓ। ਉਹ ਕਹਿੰਦੇ ਜੀ ਨਾਲ ਸੈਲਡ ਖਾਇਆ ਕਰੋ, ਅਸੀਂ ਅੱਗੇ ਵੈਸੇ ਕੱਚੇ ਫਰੂਟ ਖਾਂਦੇ ਸੀ, ਉੱਦਾਂ ਖਾਂਦੇ ਸੀ, ਅੱਜ ਉਹਨੂੰ ਸੈਲਡ ਕਹਿ ਕੇ ਖਾ ਰਹੇ ਹਾਂ, ਖਾ ਤਾਂ ਉਹੀ ਰਹੇ ਨਾ, ਵਾਪਸ ਉਹਨਾਂ ਤੋਂ ਚੀਜ਼ਾਂ ਨੂੰ। ਬੰਦੇ ਨੇ ਆ ਉੱਥੇ ਹੀ ਜਾਣਾ, ਫਰਕ ਸਿਰਫ ਇੰਨਾ, ਜਿਹੜੀ ਗੁਰਮਤਿ ਸਾਨੂੰ ਸਿਖਾਉਂਦੀ ਹੈ ਨਾ, ਉਹ ਸਦਾ ਸਲਾਮਤ, ਤੂੰ ਸਦਾ ਸਲਾਮਤ ਨਿਰੰਕਾਰ, ਅਸੀਂ ਉਹਦੇ 'ਤੇ ਰਹਿਣਾ, ਉਹ ਸਦੀਵ ਸਲਾਮਤ ਹੈ। ਮੈਂ ਫਿਰ ਦੁਬਾਰੇ ਬਚਨ ਦੁਹਰਾ ਦਿਆਂ, ਆਦਿ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਖੁਸ਼ੀ ਵੀ ਸੱਚ। ਤੁਸੀਂ ਕਿਸੇ ਚੀਜ਼ ਨੂੰ ਲੈ ਲਓ, ਉਹ 4 ਦਿਨ ਪਹਿਲਾਂ ਨਹੀਂ ਸੀ, ਅੱਜ ਉਹ ਬਣ ਗਈ, ਅਤੇ ਅੱਜ ਉਹਦਾ ਇਲਾਜ ਵੀ ਕੱਢ ਲਿਆ, ਕੱਲ੍ਹ ਉਹਦਾ ਸਾਈਡ ਇਫੈਕਟ ਆ ਗਿਆ, ਪਰਸੋਂ ਉਹਦੀ ਦਵਾਈ ਪੈ ਗਈ, ਬੰਦ ਕਰ ਦਿਓ। ਨਿੱਤ ਦਿਹਾੜੇ ਸਾਇੰਸ ਇਹੋ ਹੀ ਕਰ ਰਹੀ ਹੈ ਨਾ। ਸਾਇੰਸ ਨਾਲ ਧਰਮ ਕਦੇ ਨਹੀਂ ਚੱਲ ਸਕਦਾ, ਫਰਕ ਸਿਰਫ ਇਤਨਾ ਹੈ, ਸਾਇੰਸ ਜਿਹੜੀ ਉਹ ਸਾਡੇ ਸਰੀਰਕ ਸੁਵਿਧਾਵਾਂ ਪੈਦਾ ਕਰਦੀ ਹੈ, ਜਿਹੜਾ ਧਰਮ ਹੈ ਉਹ ਸਾਨੂੰ ਮਾਨਸਿਕ ਪੱਧਰ 'ਤੇ ਸ਼ਾਂਤ ਕਰਦਾ। ਬਸ ਇੰਨੀ ਕੁ ਕਹਾਣੀ ਹੈ, ਅਸੀਂ ਦੋਨਾਂ ਚੀਜ਼ਾਂ ਨੂੰ ਲੈ ਕੇ ਨਾਲ ਨਾਲ ਕਿਉਂ ਨਹੀਂ ਤੁਰਦੇ? ਸਾਇੰਸ ਸਾਨੂੰ ਸਿਖਾਉਂਦੀ ਵੀ ਵਧੀਆ ਘਰ ਹੋਵੇ, ਵਧੀਆ ਗੱਡੀ ਹੋਵੇ, ਅੱਜ ਸਾਡਾ ਜੀਵਨ ਇਹੋ ਜਿਹਾ ਸੁੱਖਾਂ ਭਰਿਆ ਹੋਵੇ, ਸਾਨੂੰ ਹਰ ਚੀਜ਼ ਦੇਖ ਕੇ ਖਾ ਲੈਣੀ ਚਾਹੀਦੀ ਹੈ। ਅਤੇ ਸਾਨੂੰ ਜਿਹੜਾ ਮੈਡੀਟੇਸ਼ਨ ਹੈ, ਧਰਮ ਹੈ, ਉਹ ਕੀ ਸਿਖਾਉਂਦਾ ਹੈ? ਵੀ ਤੁਸੀਂ ਹੁਣ ਆਪਣੀਆਂ ਲੋੜਾਂ ਪੂਰੀਆਂ ਕਰ ਲਈਆਂ, ਦੈਟਸ ਇਟ, ਇੱਥੇ ਆਪਣੀ ਸੈਟਿਸਫੈਕਸ਼ਨ ਬਣਾ ਲਓ, ਬਾਕੀ ਲੋਕਾਂ ਲਈ ਵੀ ਬਚ ਜਾਏ। ਅਤੇ ਮੈਂ ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨਾ, ਮੈਨੂੰ ਮਾਫ਼ ਕਰਿਓ। ਕਿਸੇ ਬੰਦੇ ਨੇ ਚੋਰੀ ਕੀਤੀ, ਜਿਹਦੇ ਘਰ ਚੋਰੀ ਹੋਈ ਜੱਜ ਦੇ ਕੋਲ ਚਲਾ ਗਿਆ ਕੇਸ, ਜੱਜ ਨੇ ਸਜ਼ਾ ਕੀਤੀ ਵੀ ਜਿਹੜੇ ਬੰਦੇ ਦੇ ਘਰ ਚੋਰੀ ਹੋਈ ਉਹਨੂੰ 3 ਮਹੀਨੇ ਦੀ ਸਜ਼ਾ, ਜਿਹਨੇ ਚੋਰੀ ਕੀਤੀ ਉਹਨੂੰ 3 ਦਿਨ ਦੀ ਸਜ਼ਾ। ਅਤੇ ਬੜੇ ਹੈਰਾਨ ਹੋਏ ਵੀ ਅਜੀਬ ਕੇਸ ਹੈ। ਉਹ ਚੱਲਦਾ ਚੱਲਦਾ ਅੱਗੇ ਤੱਕ ਚਲਾ ਗਿਆ,
ਅਗਲੀ ਲਾਸਟ ਕੋਰਟ ਨੇ ਉਹਨੂੰ ਪੁੱਛਿਆ ਵੀ ਇਹ ਕਿਵੇਂ ਦੀ ਜਜਮੈਂਟ ਦਿੱਤੀ ਤੁਸੀਂ? ਉਹਨੇ ਆਖਿਆ ਮੇਰੇ ਬਸ ਦੀ ਗੱਲ ਨਹੀਂ, ਮੇਰਾ ਜੀ ਕਰਦਾ ਸੀ ਇਹਨੂੰ ਉਮਰ ਭਰ ਅੰਦਰ ਰੱਖਾਂ ਜਿਹਦੇ ਘਰ ਚੋਰੀ ਹੋਈ ਹੈ, ਅਤੇ ਇਹਨੂੰ ਇੱਕ ਦਿਨ ਦੀ ਵੀ ਸਜ਼ਾ ਨਾ ਦੇਵਾਂ, ਪਰ ਮੈਨੂੰ ਮਜਬੂਰੀ ਬਸ ਕਾਨੂੰਨ ਬਸ ਦੇਣੀ ਪਈ। ਉਹ ਕਹਿੰਦੇ ਇਹੋ ਤਾਂ ਅਸੀਂ ਪੁੱਛਦੇ ਵੀ ਇਵੇਂ ਕਿਵੇਂ ਹੋਇਆ, ਅੱਜ ਤੱਕ ਤਾਂ ਇਵੇਂ ਜਜਮੈਂਟ ਨਹੀਂ ਆਈ। ਉਹ ਕਹਿੰਦਾ ਇਹਨੇ ਪਹਿਲਾਂ ਲੋਕਾਂ ਕੋਲੋਂ ਚੰਗੇ ਢੰਗ ਨਾਲ ਚੁਰਾ ਕੇ ਇੰਨਾ ਇਕੱਠਾ ਕਰ ਲਿਆ, ਅੱਜ ਇਹਨੂੰ ਦੋ ਵਕਤ ਦੀ ਰੋਟੀ ਖਾਣ ਵਾਸਤੇ ਵੀ ਚੁਰਾਉਣਾ ਪਿਆ। ਇਹ ਜਿਹੜੀ ਅੰਦਰੂਨੀ ਸੈਟਿਸਫੈਕਸ਼ਨ ਹੈ, ਮੈਂ ਅੱਜ ਆਪਣੇ ਪਰਿਵਾਰ 'ਚ ਖੁਸ਼ ਹੈ, ਮੈਂ ਤ੍ਰਿਸ਼ਨਾ ਨੂੰ ਸਮਾਪਤ ਕਰ ਲਿਆ, ਮੈਂ ਕਿਸੇ ਦੀ ਧੀ ਬੱਚੀ ਨੂੰ ਧੀ ਬੱਚੀ ਸਮਝਣਾ, ਇਹ ਤੁਹਾਨੂੰ ਸਾਇੰਸ ਨਹੀਂ ਸਿਖਾ ਸਕਦੀ। ਠੀਕ ਹੈ, ਇਹ ਤੁਹਾਨੂੰ ਧਰਮ ਹੀ ਸਿਖਾਏਗਾ ਵੀ ਮੈਂ ਬਾਕੀਆਂ ਧੀਆਂ ਬੱਚੀਆਂ ਨਾਲ ਕਿਵੇਂ ਵਰਤਣਾ, ਮੇਰਾ ਸੰਸਾਰ ਵਿੱਚ ਵਿਹਾਰ ਕਿਹੋ ਜਿਹਾ ਹੋਵੇ। ਹੋਰ ਕੋਈ ਧਰਮ ਇਹੋ ਜਿਹੀ ਚੀਜ਼ ਥੋੜ੍ਹਾ ਜਿਹੜਾ ਤੁਸੀਂ ਭੋਰਿਆਂ 'ਚ ਬੈਠ ਜਾਓ? ਧਰਮ ਇੱਕ ਮਾਨਸਿਕ ਸੰਤੁਸ਼ਟੀ ਦਾ ਨਾਂ ਹੈ, ਤੁਹਾਡੀਆਂ ਅੰਦਰਲੀਆਂ ਭਾਵਨਾਵਾਂ ਨੂੰ, ਅਸੀਂ ਪੰਜ ਵਿਸ਼ੇ ਵਿਕਾਰਾਂ ਨੂੰ ਕਿਵੇਂ ਕਾਬੂ 'ਚ ਕਰਕੇ ਆਪਣਾ ਜੀਵਨ ਵਧੀਆ ਖੁਸ਼ਹਾਲ ਢੰਗ ਨਾਲ ਗੁਜ਼ਾਰਨਾ, ਕੁਦਰਤ ਵਿੱਚੋਂ ਕਾਲਦਰ ਨੂੰ ਕਿਵੇਂ ਦੇਖਣਾ। ਅਸੀਂ ਉਹਨਾਂ ਚੀਜ਼ਾਂ ਦੇ ਪੁਜਾਰੀ ਹਾਂ, ਅਸੀਂ ਨੇੜੇ ਬੁੱਤਾਂ ਦੇ ਪੁਜਾਰੀ ਵੀ ਨਹੀਂ, ਅਸੀਂ ਕਿਸੇ ਸਿਧਾਂਤ ਦੇ ਪੁਜਾਰੀ ਹਾਂ। ਅਸੀਂ ਇਹ ਸਿਸਟਮ ਦੇਖੋ, ਅੱਜ ਕੋਈ ਬੰਦਾ ਜਾਵੇ ਅਤੇ ਉਹ ਦੇਖਦਾ ਬੰਦਾ ਵੀ ਇਹ ਫੋਟੋ ਸਟੇਟ ਕਾਪੀਆਂ ਕਰਦੇ ਆ, ਅਤੇ ਫਟਾਫਟ ਕਾਪੀਆਂ ਨਿਕਲੀਆਂ ਉਹਦੇ ਕੋਲ ਕੋਈ ਨਹੀਂ, ਅਤੇ ਉਹ ਕਿਸੇ ਨੇ ਬੰਦੇ ਨੇ ਜਾ ਕੇ ਪੁੱਛਿਆ ਵੀ ਇਹ ਇੱਕਦਮ ਕਾਪੀਆਂ ਕਿਵੇਂ ਨਿਕਲੀ ਜਾਂਦੀਆਂ? ਉਹ ਕਹਿੰਦਾ ਮੈਂ ਤਾਂ ਪਹਿਲਾਂ ਸਿਸਟਮ ਸੈੱਟ ਕੀਤਾ। ਇਟ ਮੀਨਸ ਕਿਸੇ ਨੇ ਸਿਸਟਮ ਸੈੱਟ ਕੀਤਾ ਅਤੇ ਉਹ ਕਾਪੀਆਂ ਨਿਕਲ ਗਈਆਂ। ਇਸੇ ਤਰ੍ਹਾਂ ਕਿਸੇ ਨੇ ਤਾਂ ਆ ਕੁਦਰਤ ਦਾ ਸਿਸਟਮ ਸੈੱਟ ਕੀਤਾ ਨਾ, ਜਿਹੜੀ ਪਾਵਰ ਨਹੀਂ ਸੈੱਟ ਕੀਤਾ ਉਹਨੂੰ ਤੁਸੀਂ ਕੁਦਰਤ ਕਹਿ ਲੈਂਦੇ ਹੋ, ਅਸੀਂ ਕਾਦਰ ਕਹਿ ਲੈਂਦੇ ਹਾਂ, ਕੋਈ ਰੱਬ ਕਹਿ ਲੈਂਦਾ, ਕੋਈ ਰਾਮ ਕਹਿ ਲੈਂਦਾ, ਕੋਈ ਰਹੀਮ ਕਹਿ ਲੈਂਦਾ। ਲਾਸਟ ਪਾਵਰ ਇੱਕ ਹੈ ਜਿਹਨੂੰ ਗੁਰਬਾਣੀ ਨੇ ਕਿੱਡਾ ਵਧੀਆ ਸਿਧਾਂਤ ਦਿੱਤਾ, ਸੱਚੇ ਤੇ ਪਵਨਾ ਭਇਆ। ਸੱਚੇ ਪਰਮੇਸ਼ਰ ਵਿੱਚੋਂ, ਸੱਚੀ ਪਾਵਰ ਵਿੱਚੋਂ ਉਹਦੂ ਕੋਈ ਨਾਂ ਰੱਖ ਲਓ, ਤੁਸੀਂ ਵਾਹਿਗੁਰੂ ਕਹਿ ਲਓ, ਸੱਚੇ ਤੇ ਪਵਨਾ ਭਇਆ। ਸੱਚੇ ਵਿੱਚੋਂ ਇੱਕ ਪਵਨ ਹਵਾ ਗੈਸਿਸ ਪੈਦਾ ਹੋਈਆਂ, ਪਵਨੇ 'ਤੇ ਜਲ ਹੋਏ ਉਹਦੇ ਵਿੱਚੋਂ ਜਲ ਪੈਦਾ ਹੋ ਗਿਆ, ਜਲ 'ਤੇ ਤੇਰੇ ਭਵਨ ਸਾਜਿਆ ਉਹ ਜਲ ਵਿੱਚੋਂ ਜੀਵਨ ਦੀ ਉਤਪਤੀ ਹੋ ਗਈ, ਘੱਟ ਘੱਟ ਜੋਤ ਸਮੋਏ ਸਾਰਿਆਂ ਵਿੱਚ ਉਹੀ ਉਹ ਵੱਸਦਾ। ਇਹ ਤਾਂ ਤੁਸੀਂ ਵੱਖਰਾ ਇੰਨਾ ਕਰ ਸਕਦੇ, ਸਾਨੂੰ ਇੱਕ ਭੁਲੇਖ ਹੈ, ਬੜੇ ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਸਾਨੂੰ ਇੱਕ ਭੁਲੇਖ ਹੈ। ਜਿਹੜਾ ਬੀਜ ਪਹਿਲਾਂ ਪਾਇਆ ਸੀ ਨਾ, ਹੁਣ ਤੁਸੀਂ ਉਹਨੂੰ ਜੜ੍ਹਾਂ ਵਿੱਚੋਂ, ਉਹਨੂੰ ਤਣੇ ਵਿੱਚੋਂ, ਉਹਨੂੰ ਟਾਹਣੀਆਂ ਵਿੱਚੋਂ, ਪੱਤੇ 'ਚੋਂ ਲੱਭਣ ਦੀ ਕੋਸ਼ਿਸ਼ ਕਰੋ। ਤੁਸੀਂ ਕਹੋਗੇ ਬੀਜ ਤਾਂ ਹੈ ਹੀ ਨਹੀਂ। ਨਹੀਂ ਨਹੀਂ ਨਹੀਂ, ਤੁਹਾਨੂੰ ਭੁਲੇਖ ਹੈ, ਕਿਸੇ ਸਿਆਣੇ ਬੰਦੇ ਨੂੰ ਪੁੱਛ ਕੇ ਦੇਖੋ ਵੀ ਬੀਜ ਚਲਾ ਗਿਆ ਹੁਣ ਇਹ ਸਾਰੇ ਦਰਖਤ 'ਚ ਬੀਜ ਨਹੀਂ? ਉਹ ਕਹਿੰਦਾ ਨਹੀਂ, ਉਹ ਤਾਂ ਕਈ ਗੁਣਾ ਵੱਧ ਗਿਆ। ਉਹ ਕਹਿੰਦੇ ਉਹ ਕਿੱਥੇ ਹੈ? ਕਹਿੰਦੇ ਫਲ ਨੂੰ ਤੋੜ ਕੇ ਦੇਖੋ ਉਹਦੇ ਵਿੱਚ ਬੀਜ ਹੈ। ਹੁਣ ਫਲ ਨੂੰ ਤੋੜ ਕੇ ਦੇਖਿਆ, ਉਹਨੂੰ ਛਿੱਲਿਆ, ਉਹਦੇ ਵਿੱਚ ਬੀਜ ਸੀ। ਤੁਸੀਂ ਦੇਖਦੇ ਹੋ ਨਾ, ਅੰਬ ਬੀਜਿਆ ਸੀ, ਹਰ ਅੰਬ ਦੇ ਵਿੱਚ ਗਿੱਟ ਕਹੋ। ਅਸੀਂ ਇਹ ਸੋਚ ਲਿਆ ਵੀ ਸ਼ਾਇਦ ਉਹ ਗਲ ਗਿਆ। ਨਹੀਂ ਨਹੀਂ ਨਹੀਂ, ਉਹ ਜਿਵੇਂ ਇੱਕ ਬੀਜ ਹੀ ਦਰਖਤ ਬਣ ਕੇ ਉਹਦੇ ਵਿੱਚ ਹੀ ਸਮਾਇਆ ਹੋਇਆ। ਇੱਕ ਦਿਨ ਉਹਦਾ ਸ਼ਿਖਰ ਕੀ ਹੈ? ਬੀਜ, ਉਸ ਤੋਂ ਅੱਗੇ ਤਾਂ ਨਹੀਂ ਵੱਧਦਾ ਉਹ, ਜਿੱਦਣ ਫਲ ਲੱਗ ਗਿਆ ਉਸ ਤੋਂ ਅੱਗੇ ਤਾਂ ਨਹੀਂ ਵੱਧਦਾ, ਉਸ ਤੋਂ ਅੱਗੇ ਫਲ ਉਹਨੂੰ ਹੋਰ ਨਹੀਂ ਕੁਛ ਵੀ ਆਉਣਾ। ਇਸੇ ਤਰ੍ਹਾਂ ਜੀਵਨ ਦੀ ਵੀ ਇੱਕ ਮੰਜ਼ਲ ਹੈ, ਬੀਜ ਤੋਂ ਲੈ ਕੇ ਸ਼ੁਰੂ ਹੋ ਕੇ ਅਸੀਂ ਜ਼ਿੰਦਗੀ ਲਈ, ਉਸ ਤੋਂ ਬਾਅਦ ਵਿੱਚ ਅਸੀਂ ਪਹੁੰਚਣਾ ਕਿੱਥੇ ਹੈ? ਮੁੜ ਉਸ ਬੀਜ ਤੱਕ। ਸਾਨੂੰ ਇਹ ਸਮਝ ਲੈਣਾ ਚਾਹੀਦਾ, ਇਸੇ ਤਰ੍ਹਾਂ ਪਰਮੇਸ਼ਰ ਨੇ ਸਾਨੂੰ ਸਾਰੀ ਕੁਦਰਤ ਨੂੰ ਸਾਜਿਆ, ਉਹ ਆਪ ਹੀ ਵਿੱਚ ਵੱਸਿਆ ਹੋਇਆ। ਜਿਵੇਂ ਫਲ ਨੂੰ ਖੋਲ੍ਹ ਕੇ ਦੇਖੋਗੇ, ਆਪਣੇ ਹਿਰਦੇ ਨੂੰ ਖੋਲ੍ਹ ਕੇ ਦੇਖੋਗੇ, ਤਾਂ ਤੁਹਾਡੇ 'ਚ ਰੱਬ ਵੱਸਦਾ। ਬਸ ਗੱਲ ਤਾਂ ਸਿਰਫ ਇੰਨੀ ਸੀ, ਸਾਇੰਸ ਜਿਹੜੀ ਹੈ ਉਹ ਸਾਨੂੰ ਸਰੀਰਕ ਸਹੂਲਤਾਂ ਦਿੰਦੀ ਹੈ, ਸਾਇੰਸ ਤੋਂ ਬਿਨਾਂ ਜਹਾਜ਼ ਨਹੀਂ ਅਸੀਂ ਲੈ ਸਕਦੇ, ਸਾਇੰਸ ਹੀ ਹੈ ਜਿਹੜੀ ਅੱਜ ਸਾਨੂੰ ਬਿਜਲੀ ਦਿੰਦੀ ਹੈ। ਇਹ ਸਾਰੀਆਂ ਸਾਇੰਸ ਦੀਆਂ ਕਾਢਾਂ। ਮੈਂ ਤਾਂ ਦੋ ਤਰ੍ਹਾਂ ਦੇ ਸੰਤ ਮੰਨਦਾ, ਇੱਕ ਜਿਹੜੇ ਧਰਮ ਦੀ ਦੁਨੀਆ 'ਚ ਹੈ, ਧਰਮੀ ਹੈ, ਸੰਤ ਸ਼ਬਦ ਕਹਿ ਲਈਏ, ਧਰਮੀ ਕਹਿ ਲਈਏ, ਬ੍ਰਹਮ ਕਹਿ ਲਈਏ, ਗੁਰੂ ਕਹਿ ਲਈਏ, ਕੁਛ ਵੀ ਕਹਿ ਲਈਏ ਆਪਾਂ। ਦੂਜੇ ਸੰਤ ਉਹ ਹੈ ਜਿਨ੍ਹਾਂ ਨੇ ਸੰਸਾਰਕ ਲੋੜਾਂ ਵਾਸਤੇ ਖੋਜਾਂ ਕੀਤੀਆਂ, ਉਹਨਾਂ ਨੂੰ ਤੁਸੀਂ ਮਨਫੀ ਨਹੀਂ ਕਰ ਸਕਦੇ, ਮੁਬਾਰਕ ਉਹਨਾਂ ਦੀ ਮਿਹਨਤ ਨੂੰ। ਅੱਜ ਬਿਜਲੀ ਹੈ, ਅੱਜ ਰੇਲਾਂ ਨੇ, ਅੱਜ ਜਹਾਜ਼ ਹੈ, ਅੱਜ ਮੈਡੀਕਲ ਹੈ, ਸਾਰਾ ਕੁਛ ਸਾਇੰਸ ਨੇ ਦਿੱਤਾ ਸਾਨੂੰ। ਇਹ ਉਹਨੂੰ ਵੀ ਸਾਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਪਰ ਇਹ ਪਰਸਪਰ ਬੰਦੇ ਦੇ ਪੈਰ ਹੈ, ਇੱਕ ਧਰਮ ਦਾ, ਇੱਕ ਸਾਡੇ ਇਹਦਾ ਜਿਹੜਾ ਸਾਇੰਸ ਦਾ। ਇਸੇ ਤਰ੍ਹਾਂ ਤਨ ਹੈ ਅਤੇ ਮਨ ਹੈ, ਅਸੀਂ ਦੋਨਾਂ ਚੀਜ਼ਾਂ ਨਾਲ ਲੈ ਕੇ ਜਾ ਰਹੇ। ਮਨ ਸਾਨੂੰ ਸੰਤੁਸ਼ਟੀ ਦੇਵੇਗਾ, ਮਨ ਤੁਹਾਨੂੰ ਕਿਸੇ ਦੀ ਬੇਟੀ ਵਿੱਚੋਂ ਆਪਣੀ ਬੇਟੀ ਦਿਖਾਏਗਾ, ਇਹ ਮਨ ਦਾ ਕੰਮ, ਧਰਮ ਦਾ ਕੰਮ। ਬਿਲਕੁਲ ਭਾਈ ਸਾਹਿਬ, ਤੁਸੀਂ ਬਹੁਤ ਸੋਹਣਾ ਇਹ ਐਕਸਪਲੇਨ ਕੀਤਾ ਕਿ ਅਸੀਂ ਵੈਸੇ ਦੇਖਾਂਗੇ ਤਾਂ ਸਾਨੂੰ ਇੱਕ ਔਰਤ ਦਿਖਾਈ ਦੇਵੇਗੀ, ਅਤੇ ਜੇ ਅਸੀਂ ਧਰਮ ਦੀ ਅੱਖ ਨਾਲ ਵੇਖਾਂਗੇ ਤਾਂ ਸਾਨੂੰ ਆਪਣੀ ਧੀ, ਆਪਣੀ ਮਾਂ ਦਿਖਾਈ ਦੇਵੇਗੀ, ਉਹੀ ਔਰਤ। ਅਤੇ ਮਸਕੀਨ ਜੀ ਵੀ ਫਰਮਾਉਂਦੇ ਹੁੰਦੇ ਸਨ ਕਿ ਜਦੋਂ ਵਿਗਿਆਨ ਦੀ ਇੰਤਿਹਾ ਹੋ ਜਾਏਗੀ ਤਾਂ ਹੌਲੇ ਹੌਲੇ ਵਿਗਿਆਨ ਧਰਮ ਦੇ ਨੇੜੇ ਆਉਂਦਾ ਜਾ ਰਿਹਾ ਹੈ ਅਤੇ ਆਉਂਦਾ ਜਾਏਗਾ। ਸੋ ਹੁਣ ਮੈਂ ਗੱਲ ਕਰਨੀ ਚਾਹਾਂਗਾ ਭਾਈ ਸਾਹਿਬ ਜੀ, ਕਹਿੰਦੇ ਨੇ ਕਿ ਇੱਕ ਗੱਡੀ ਦੇ ਵਿੱਚ ਅਸੀਂ ਪੈਟਰੋਲ ਵੀ ਪਾਉਂਦੇ ਹਾਂ
ਅਤੇ ਅਸੀਂ ਜੇ ਮੰਜ਼ਿਲ ਤੱਕ ਪਹੁੰਚਣਾ ਹੋਵੇ ਤਾਂ ਉਹਦੇ ਵਿੱਚ ਪਾਣੀ ਵੀ ਹੋਣਾ ਬਹੁਤ ਜ਼ਰੂਰੀ ਹੁੰਦਾ। ਅਤੇ ਕਦੇ ਇਹ ਤਾਂ ਨਹੀਂ ਕਿ ਆਪਣੀ ਕੌਮ ਦੇ ਵਿੱਚ ਅਸੀਂ ਪੈਟਰੋਲ ਹੀ ਪਾਉਂਦੇ ਜਾ ਰਹੇ ਹਾਂ ਅਤੇ ਪਾਣੀ ਅਸੀਂ ਪਾਉਣਾ ਭੁੱਲ ਗਏ ਹਾਂ। ਅਤੇ ਕਹਿੰਦੇ ਨੇ ਕਿ ਗੱਡੀ ਅੱਗੇ ਜਾ ਕੇ ਗਰਮ ਹੋ ਜਾਂਦੀ ਹੈ, ਹੀਟ ਮਾਰ ਜਾਂਦੀ ਹੈ, ਅਤੇ ਕਦੇ ਸਾਡੀ ਕੌਮ ਨਾਲ ਵੀ ਤਾਂ ਇੱਦਾਂ ਨਹੀਂ ਹੋ ਰਿਹਾ। ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣੀ ਚਾਹਾਂਗਾ। ਪਹਿਲਾਂ ਇਹ ਤੁਸੀਂ ਸੰਗਤੀ ਤੌਰ 'ਤੇ ਕਹਿ ਰਹੇ ਹੋ ਜਾਂ ਪ੍ਰਚਾਰਕ ਸ਼੍ਰੇਣੀ ਨੂੰ ਸਵਾਲ ਹੈ? ਨਹੀਂ ਨਹੀਂ, ਇਹ ਮੈਂ ਸੰਗਤ ਦੇ ਤੌਰ 'ਤੇ ਕਹਿ ਰਿਹਾ ਕਿਉਂਕਿ ਹਾਂਜੀ ਮੇਰੀ ਬੇਨਤੀ ਇੱਕ ਜੀ, ਬਹੁਤ ਵਧੀਆ ਸਵਾਲ ਕੀਤਾ ਹੈ, ਬੜੀ ਲੋੜ ਹੈ ਇਹਦੀ। ਸਾਡੇ ਧਰਮ ਦੇ ਅੰਦਰ ਅਸੀਂ ਗੁਰੂ ਸਾਹਿਬ ਦੀ ਫਿਲੋਸਫੀ ਨੂੰ ਨਾਲ ਲੈ ਕੇ ਚੱਲੀਏ ਤਾਂ ਮੇਰਾ ਖਿਆਲ ਹੈ ਸਾਨੂੰ ਜੀਵਨ 'ਚ ਠੋਕਰ ਨਹੀਂ ਲੱਗਣੀ ਚਾਹੀਦੀ। ਨੰਬਰ ਇੱਕ, ਚਾਰ ਗੁਰੂ ਸਾਹਿਬਾਨ ਜੀ ਨੇ ਸਾਨੂੰ ਜਿਉਣਾ ਸਿਖਾਇਆ, ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਪੰਜਵੇਂ ਗੁਰੂ ਨੇ ਸਾਨੂੰ ਮਰਨਾ ਸਿਖਾਇਆ, ਛੇਵੇਂ ਗੁਰੂ ਨੇ ਸਾਨੂੰ ਮਾਰਨਾ ਸਿਖਾਇਆ। ਹੁਣ ਅਸੀਂ ਕੀ ਕੀਤਾ? ਪਹਿਲੇ ਪੰਜ ਗੁਰੂਆਂ ਨੂੰ ਵਿੱਚੋਂ ਮਰਫੀ ਕਰਦਾ ਸਿੱਧਾ ਮਾਰਨ 'ਤੇ ਹੀ ਆ ਗਏ। ਇਹ ਸਾਡੀ ਗਲਤੀ ਹੈ। ਚਾਰ ਗੁਰੂ ਸਾਹਿਬਾਨ ਸਾਨੂੰ ਜਿਉਣਾ ਸਿਖਾਉਂਦੇ ਆ, ਕਿਸੇ ਦੀਆਂ ਵਧੀਕੀਆਂ ਲੱਤਾਂ ਸਹਿ ਕੇ ਵੀ ਸਿਖਾਉਂਦੇ ਆ, ਪਰ ਜੇ ਕੋਈ ਨਾ ਮੰਨੇ ਤਾਂ ਮੂਰਖ ਗੰਢ ਪਵੇ ਬੂਮਾਰ। ਇਹ ਆਖਰੀ ਨਤੀਜਾ ਸਾਡਾ। ਇਸੇ ਤਰ੍ਹਾਂ ਆਪਾਂ ਗੱਲ ਕਰ ਲੈਂਦੇ, ਪਹਿਲਾਂ ਵਿਚਾਰ, ਫਿਰ ਅਸੀਂ ਦੂਜੇ ਵਕਤ 'ਤੇ ਵਰਤਦੇ ਹਾਂ ਜਦੋਂ ਸਾਨੂੰ ਨਾ ਕੋਈ ਮਿਲੇ। ਪਹਿਲਾਂ ਅਪੀਲ, ਫਿਰ ਦਲੀਲ, ਫਿਰ ਸ਼ਮਸ਼ੀਰ। ਆਪਾਂ ਜਦੋਂ ਸਿੱਖ ਧਰਮ ਦੇ ਫਿਲੋਸਫੀ ਨੂੰ ਸਮਝਦੇ ਤਾਂ ਇਹ ਵੀ ਗੱਲ ਸਾਡੇ ਸਾਹਮਣੇ ਆਉਂਦੀ ਹੈ। ਇੱਕ ਤਾਂ ਪੱਖ ਹੈ ਸਾਡਾ, ਸਭ ਤੋਂ ਪਹਿਲਾਂ ਅਪੀਲ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੱਕ ਅਪੀਲ ਕੀਤੀ ਗਈ, ਮਨੁੱਖਤਾ ਨੂੰ ਵੀ ਸਿੱਧੇ ਰਾਹੇ ਆ ਜਾਏ। ਜਿਹੜੇ ਲੋਕ ਨਾ ਸਮਝੇ ਉਹਨਾਂ ਨੂੰ ਗੁਰੂ ਅਰਜਨ ਪਾਤਸ਼ਾਹ ਨੇ ਤੱਤੀ ਤਵੀ 'ਤੇ ਬੈਠ ਕੇ ਦਲੀਲ ਵੀ ਦਿੱਤੀ, ਅਸੀਂ ਐਵੇਂ ਆਪਾਂ ਵੀ ਵਾਰ ਸਕਦੇ। ਪਰ ਜਿਹੜੇ ਲੋਕ ਫਿਰ ਵੀ ਨਾ ਸਮਝੇ, ਛੇਵੇਂ ਪਾਤਸ਼ਾਹ ਨੇ ਸ਼ਮਸ਼ੀਰ ਕੱਢ ਕੇ ਉਹਨਾਂ ਨੂੰ ਫਿਰ ਸਮਝਾਇਆ। ਇਹ ਜੇ ਆਪਾਂ ਆਮ ਸਮਝ ਲੈਂਦੇ, ਇਸੇ ਤਰ੍ਹਾਂ ਬੇਟੇ ਜੀ ਅੱਜ ਵੀ ਲੋੜ ਹੈ। ਦੇਖੋ ਤੁਸੀਂ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਗੁਰੂ ਹਰਗੋਬਿੰਦ ਸਾਹਿਬ ਕੀ 11 ਸਾਲ ਦੀ ਉਮਰ 'ਚ ਹੈ, 1606 ਵਿੱਚ ਗੁਰਗੱਦੀ 'ਤੇ ਬੈਠਦੇ ਹੈ। 11 ਸਾਲ ਦੀ ਉਮਰ 'ਚ ਪੂਰਾ ਜੋਸ਼ ਹੁੰਦਾ। ਜਦੋਂ ਭਾਈ ਲੰਗਾਹ ਜੀ ਨੇ, ਭਾਈ ਜੇਠਾ ਜੀ ਨੇ ਉਹਨਾਂ ਨੂੰ ਆ ਕੇ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦੱਸੀ ਹੋਏਗੀ, ਕਿੱਡੇ ਰੌਂਗਟੇ ਖੜ੍ਹੇ ਹੋ ਜਾਂਦੇ ਹੋਣਗੇ, ਕਿਵੇਂ ਤੁਹਾਡੇ ਪਿਤਾ ਜੀ ਨੂੰ, ਸਤਿਗੁਰੂ ਜੀ ਨੂੰ, ਗੁਰੂ ਅਰਜਨ ਪਾਤਸ਼ਾਹ ਜੀ ਨੂੰ ਭੁੱਖੇ ਰੱਖਿਆ ਗਿਆ ਅਤੇ ਮੁੜ ਉਬਲਦੀ ਦੇਗ ਚ ਉਬਾਲਿਆ, ਤੱਤੀ ਤਵੀ 'ਤੇ ਬਿਠਾਇਆ, ਸੀਸ ਕਰਮ ਰੇਤ ਪਾਈ, ਕਿਵੇਂ ਰਾਵੀ 'ਚ ਰੋੜਿਆ, ਕਿਵੇਂ ਉਹਨਾਂ ਦੇ ਇੱਟਿਆ ਬੱਟੇ ਮਾਰੇ ਗਏ, ਕੇਸਰ ਸਿੰਘ ਛਿੱਬਰ ਨੇ ਲਿਖਿਆ ਇਤਿਹਾਸਕ, ਉਹ ਸਾਰੀ ਰੌਂਗਟੇ ਖੜ੍ਹੀ ਕਰਨ ਵਾਲੀ ਸ਼ਹਾਦਤ ਹੋਈ ਹੈ। ਏਸ਼ੀਆ ਦੇ ਇਤਿਹਾਸ ਵਿੱਚ ਸ਼ਹੀਦ ਸ਼ਬਦ ਨਹੀਂ, ਇਹ ਗੁਰੂ ਅਰਜਨ ਪਾਤਸ਼ਾਹ ਜੀ ਕਰਕੇ ਆਇਆ, ਬੜੀ ਖਾਸ ਗੱਲ ਹੈ। ਸੋ ਭਾਈ ਸਾਹਿਬ ਜੀ, ਆਪ ਜੀ ਨਾਲ ਅੱਜ ਗੱਲਾਂ ਕਰ ਰਹੇ ਹਾਂ ਅਸੀਂ, ਸਾਨੂੰ ਬਹੁਤ ਕੁਛ ਗਿਆਨ ਦੀ ਪ੍ਰਾਪਤੀ ਵੀ ਹੋ ਰਹੀ ਹੈ। ਸੋ ਫਿਲਹਾਲ ਵਕਤ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਕਿਉਂਕਿ ਸਾਰਿਆਂ ਦੇ ਉੱਤੇ ਸਿਰ ਦੇ ਉੱਤੇ ਵਕਤ ਦਾ ਪਹਿਰਾ ਹੁੰਦਾ ਹੈ ਅਤੇ ਇਸ ਤੋਂ ਤਾਂ ਅੱਜ ਤੱਕ ਕੋਈ ਜਿੱਤ ਨਹੀਂ ਸਕਿਆ। ਸੋ ਅਸੀਂ ਆਪ ਜੀ ਦੇ ਨਾਲ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਾਂਗੇ ਅਗਲੇ ਐਪੀਸੋਡ ਦੇ ਵਿੱਚ। ਸੰਗਤ ਜੀ, ਤੁਸੀਂ ਵੇਖਦੇ ਰਹੋ ਗਰਵ ਪੰਜਾਬ ਗੁਰਬਾਣੀ ਚੈਨਲ, ਅਤੇ ਭਾਈ ਸਾਹਿਬ ਨਾਲ ਅਸੀਂ ਮੁਲਾਕਾਤ ਦਾ ਸਿਲਸਿਲਾ ਜਾਰੀ ਰੱਖਾਂਗੇ ਨੈਕਸਟ ਐਪੀਸੋਡ ਦੇ ਵਿੱਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।